ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ? ਠੀਕ ਠਾਕ, ਤੁਸੀਂ ਸੁਣਾਓ? ਬਸ ਵਧੀਆ, ਬਹਿ ਜਾਓ ਬੈਠੋ। ਸੁਪਾ ਕਾਕਾ, ਹਾਂਜੀ, ਇਹ ਤਾਂ ਬੜਾ ਸੋਹਣਾ ਵਾ। ਹਾਂ, ਬੜਾ ਸੋਹਣਾ ਵਾ। ਹਾਂਜੀ, ਕਿਸਮਤ ਨੀ ਰੱਬ ਨੇ ਸੋਹਣੀ ਲਿਖੀ, ਉੱਦਾਂ ਤਾਂ ਸੋਹਣਾ ਵਾ। ਦੀਦੀ, ਤੁਹਾਡੇ ਭਰਾ ਭਰਜਾਈ ਵੱਲੋਂ ਤਾਂ ਬੜੀ ਮਾੜੀ ਗੱਲ ਹੋਈ, ਮੈਂ ਵੀ ਸੁਣ ਕੇ ਹੀ ਆਈ ਹਾਂ। ਜਿੱਦਾਂ ਰੱਬ ਨੇ ਲਿਖੀ ਉੱਦਾਂ ਹੀ ਹੋਣੀ ਹੋਣੀ ਆ, ਵਿਚਾਰੇ ਦੀ ਇਹਦੀ ਕਿਸਮਤ ਮਾੜੀ ਸੀ। ਦੀਦੀ, ਹੁਣ ਫਿਰ ਤੁਹਾਡੇ ਕੋਲ ਰਹੂਗਾ, ਇਹਦੀ ਸਾਂਭ ਸੰਭਾਲ ਤੁਸੀਂ ਕਰੋਗੇ? ਨਾ ਦੀਦੀ, ਮੇਰੇ ਕੋਲ ਕਿੱਥੇ ਸਾਂਭ ਸੰਭਾਲ ਹੋਣੀ ਆ, ਖਰਚੇ ਤਾਂ ਆਪਣੇ ਬੱਚਿਆਂ ਦੇ ਨਹੀਂ ਚੁੱਕੇ ਜਾਂਦੇ, ਇਹ ਜਿਹੜੀ ਤੇੜ ਵਾ ਇਹ ਕਿੱਥੇ ਮਿਟਣੀ ਆ, ਥੋੜ੍ਹਾ ਚਿਰ ਸਾਂਭਦੇ ਹਾਂ, ਮੁੜ ਕੇ ਫਿਰ ਛੱਡ ਆਵਾਂਗੇ ਇਹਨੂੰ। ਹਾਏ ਦੀਦੀ, ਇੱਦਾਂ ਨਾ ਕਹੋ, ਕਿੱਡਾ ਸੋਹਣਾ ਕਾਕਾ ਵਾ, ਤੁਸੀਂ ਇੱਥੇ ਕਿੱਥੇ ਛੱਡ ਕੇ ਆਓਗੇ ਇਹਨੂੰ? ਨਹੀਂ ਭੈਣਾ, ਇਹਨਾਂ ਦੀ ਜਗ੍ਹਾ ਕਿਹੜੀ ਹੁੰਦੀ ਆ, ਉਹ ਹੀ ਵਾਸ਼ਰੂਮ 'ਚ ਛੱਡ ਆਉਂਦੇ ਆ, ਆਪੇ ਔਖਾ ਸੌਖਾ ਉੱਥੇ ਵਿਚਾਰਾ ਪਲ ਜੂਗਾ। ਹੁਣ ਮੇਰੇ ਨਿਆਣੇ ਸਮਝਦਾਰ ਵਾ, ਉਹਨਾਂ ਨੂੰ ਪਤਾ ਵਾ ਵੀ ਇਹ ਸਾਡਾ ਭੈਣ ਭਰਾ ਨਹੀਂ ਗਾ, ਹੁਣ ਵੱਡੇ ਹੋ ਕੇ 100 ਸ਼ਰੀਕੇ ਬਣ ਜਾਂਦੇ ਆ, ਇਹਦੇ ਨਾਲੋਂ ਬਿਹਤਰ ਵਾ ਵੀ ਮੈਂ ਉੱਥੇ ਹੀ ਛੱਡ ਆਵਾਂ ਇਹਨੂੰ। ਭੈਣ, ਮੇਰੇ ਹੁੰਦੇ ਇੱਦਾਂ ਦੀਆਂ ਗੱਲਾਂ ਨਾ ਕਰ, ਮੇਰੀਆਂ ਤਾਂ ਦੋ ਧੀਆਂ, ਮੈਂ ਤਾਂ ਪੁੱਤ ਨੂੰ ਤਰਸਣ ਡਈ ਹਾਂ, ਲੈ ਤੂੰ ਮੇਰੀ ਝੋਲੀ 'ਚ ਪਾ ਦੇ, ਕੰਮ ਸੋ ਕੰਮ ਚੱਲ। ਜੇ ਇਹਨੂੰ ਪਿਓ ਦਾ ਪਿਆਰ ਨਹੀਂ ਮਿਲਿਆ ਤਾਂ ਮਾਂ ਦਾ ਪਿਆਰ ਤਾਂ ਮਿਲੂਗਾ, ਆਸ਼ਰਮਾਂ 'ਚ ਕਿੱਥੇ ਧੱਕੇ ਖਾਊਗਾ। ਵੇ ਭੈਣ, ਝੋਲੀ 'ਚ ਪਾਉਣ ਦੀ ਤਾਂ ਕੋਈ ਗੱਲ ਨਹੀਂ ਆ, ਇਹ ਨਾ ਹੋਵੇ ਭਾਕੇ ਧੱਕਿਆਂ ਜੋਗਾ ਹੀ ਰਹਿ ਜੇ, ਭਾਕੇ ਤੇਰੀਆਂ ਧੀਆਂ ਆਖਣੇ ਕਿਹੜਾ ਸਾਡਾ ਭਰਾ ਵਾ, ਮੂੰਹ ਬੋਲਿਆ ਵਾ। ਭੈਣ, ਤੂੰ ਇਹ ਫਿਕਰ ਨਾ ਕਰ, ਮੈਂ ਤੈਨੂੰ ਆਪਣੀ ਜਾਨ ਤੋਂ ਵੀ ਵੱਧ ਪਿਆਰ ਕਰੂੰਗੀ, ਲਿਆ ਤੂੰ ਮੈਨੂੰ ਫੜਾ। ਵਾਹ, ਰੱਬ ਨੇ ਮੇਰੇ ਘਰ ਵੀ ਬੂਟਾ ਲਾ ਤਾ, ਵਾਹ, ਰੱਬ ਨੇ ਮੇਰੀ ਵੀ ਸੁਣ ਲਈ, ਮੈਨੂੰ ਵੀ ਪੁੱਤ ਦੇ ਤਾ ਰੱਬ। ਵੇਖ ਭੈਣ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਜੇ ਇਹਨੂੰ ਪੁੱਤ ਬਣਾਇਆ ਨਾ ਤੇ ਇਹਨੂੰ ਪੁੱਤ ਬਣਾ ਕੇ ਰੱਖੀ, ਇਹਨੂੰ ਇਹ ਨਾ ਮਹਿਸੂਸ ਹੋਵੇ ਵੀ ਮੇਰਾ ਮਾਂ ਪਿਓ ਨਹੀਂ ਆ, ਨਾ ਇਹ ਓਪਰਾ ਹੀ ਖਵਾਵੇ। ਕਦੀ ਵੀ ਇਹਨੂੰ ਮਹਿਸੂਸ ਨਾ ਹੋਵੇ ਵੀ ਚਾਹੇ ਤੁਸੀਂ ਇਹਦੇ ਸਕੇ ਨਹੀਂ ਆ, ਚਾਹੇ ਇਹ ਤੁਹਾਡਾ ਸਕਾ ਨਹੀਂ ਆ, ਜੇ ਲੈ ਲਿਆ ਨਾ ਤੇ ਜੱਗ ਤੇ ਇੱਕ ਮਿਸਾਲ ਪੈਦਾ ਕਰਦੀ। ਹੁਣ ਸਤਿ ਸ਼੍ਰੀ ਅਕਾਲ ਜੀ। ਕੋਈ ਸਤਿ ਸ਼੍ਰੀ ਅਕਾਲ ਨਹੀਂ, ਪਹਿਲਾਂ ਮੈਨੂੰ ਇਹ ਦੱਸ ਕਿ ਜੋ ਮੈਂ ਸੁਣਿਆ ਸੱਚ ਆ? ਕੀ ਸੁਣਿਆ ਤੂੰ? ਤੈਨੂੰ ਬੜੇ ਭੁਲੇਖਾ ਵਾ, ਆ ਕੱਪੜੇ ਵੇਖ ਕੇ ਪਤਾ ਲੱਗ ਨਹੀਂ ਰਿਹਾ ਵਾ। ਚੱਲ ਆ ਜਾਓ, ਬਹਿ ਕੇ ਗੱਲ ਕਰਦੇ ਹਾਂ। ਆ ਤਾਂ ਮੈਂ ਜਾਊਂਗੀ, ਉਹਦੇ ਵਾਸਤੇ ਮੈਨੂੰ ਤੇਰੇ ਆਰਡਰ ਦੀ ਲੋੜ ਨਹੀਂ ਆ, ਆਪਣੇ ਪਿਓ ਦੇ ਘਰ ਆਈ ਹਾਂ। ਕੌਣ ਆ ਇਹ, ਕਿੱਥੋਂ ਚੁੱਕ ਕੇ ਲੈ ਕੇ ਆਈ ਆ, ਇਹਦਾ ਕੋਈ ਅੱਗਾ ਪਿੱਛਾ ਪਤਾ ਵਾ? ਇਹਦੀ ਮਾਂ ਕੌਣ, ਇਹਦਾ ਪਿਓ ਕੌਣ ਆ, ਇਹਦੇ ਪਿਛੋਕੜ ਦਾ ਕੋਈ ਪਤਾ ਵੀ ਹੈਗਾ ਤੈਨੂੰ? ਜੇ ਸਾਡਾ ਮਾਂ ਭਰਾ ਨਹੀਂ ਤੇ ਤੂੰ ਕੀ ਸਮਝੇ ਆਪਣੀਆਂ ਮਰਜ਼ੀਆਂ ਕਰਦੀ ਫਿਰਦੀ ਆ? ਜੇ ਉਹ ਚੱਲ ਗਿਆ ਸੀ ਤੇ ਮੈਂ ਤੇ ਹੈਗੀ ਹਾਂ ਨਾ, ਮੈਂ ਵੀ ਇਹ ਘਰ ਦਾ ਹਿੱਸਾ ਹਾਂ, ਕਿ ਮੈਨੂੰ ਪੁੱਛਣਾ ਤੂੰ ਜ਼ਰੂਰੀ ਨਹੀਂ ਸਮਝਿਆ ਇਹ ਕੰਮ ਕਰਨ ਲੱਗੀ ਨੇ? ਨਾਲੇ ਕਿੰਨੇ ਚਿਰ ਦਾ ਤੇ ਮੈਂ ਤੈਨੂੰ ਵੱਢਦੀ ਹਾਂ ਵੀ ਮੇਰਾ ਇੱਕ ਜਵਾਕ ਲੈ ਲਾ, ਪਰ ਨਹੀਂ, ਤੂੰ ਤਾਂ ਆਪਣੀ ਮਰਜ਼ੀ ਕਰਨੀ ਆ ਨਾ, ਪਿੱਛੇ ਦੇਣੇ ਜਾਇਦਾਦ ਦੇ ਹਿੱਸੇ ਵੀ ਕਿ ਹੋਰ ਪਾਸੇ ਨਾ ਚੱਲ ਜਾਣ, ਨਾ ਹੀ ਤੇਰੇ ਦੁਸ਼ਮਣ ਹਾਂ, ਤੇਰੇ ਭਲੇ ਵਾਸਤੇ ਕਹਿੰਦੇ ਹਾਂ, ਆਪਣੀ ਕੋਖ ਚੋਂ ਜੰਮਿਆ ਤੈਨੂੰ ਦੇਣ ਵਾਸਤੇ ਤਿਆਰ ਹਾਂ, ਪਰ ਤੇਰੇ ਵਰਗੀਆਂ ਦਾ ਧਿਆਨ ਪਿੱਛੇ ਹੀ ਰਹਿੰਦਾ ਵਾ, ਇਹਨੂੰ ਲੈ ਤੇ ਆਈ ਹਾਂ, ਇਹਦਾ ਕੋਈ ਪਤਾ ਵੀ ਹੈਗਾ? ਉਹਦਾ ਪਤਾ ਕੀ ਹੈ? ਸਾਡੇ ਖਾਨਦਾਨ ਦਾ ਵਾਰਸ ਸੰਭਾਲੂਗਾ ਅੱਗੇ ਜਾ ਕੇ। ਜਵਾਬ ਦੇ ਮੈਨੂੰ ਇਹ ਗੱਲ ਦਾ ਕਿ ਤੂੰ ਮੈਨੂੰ ਇੰਨੀ ਬਕਾਲੀ ਕਰਤਾ ਵੀ ਘਰ ਚੋਂ ਨਹੀਂ ਸਮਝਿਆ, ਚਾਹੁੰਦੀ ਕੀ ਆ ਤੂੰ? ਦੀਦੀ, ਇਹੋ ਜਿਹੀਆਂ ਗੱਲਾਂ ਤੁਸੀਂ ਸਮਝਣ ਡੇ ਨਾ, ਇਹੋ ਜਿਹੀ ਮੇਰੇ ਢਿੱਡ 'ਚ ਕੋਈ ਗੱਲ ਨਹੀਂ, ਤੁਹਾਡੇ ਬੱਚੇ ਵੱਡੇ ਸੀ, ਉਹਨਾਂ ਨਾਲ ਮੇਰਾ ਤੇ ਮੋਹ ਨਹੀਂ ਪੈਣਾ। ਤੇਰੇ ਢਿੱਡ ਵਿੱਚ ਜਿਹੜੀਆਂ ਗੱਲਾਂ ਵਾ ਨਾ, ਸਭ ਜਾਣਨੀ ਆ ਮੈਂ, ਤੇਰੇ ਵਰਗੀਆਂ ਦਾ ਧਿਆਨ ਪਿੱਛੇ ਰਹਿੰਦਾ ਵਾ ਵੀ ਜਾਇਦਾਦ ਦਾ ਹਿੱਸਾ ਕਿਤੇ ਭੂਆ ਨਾ ਲੈ ਜੇ, ਇਹ ਹੀ ਤੇਰੀ ਅਸਲੀ ਗੱਲ। ਦੀਦੀ, ਇਹੋ ਜਿਹੀਆਂ ਗੱਲਾਂ ਨਾ ਕਰੋ, ਵੇਖੋ ਰੱਬ ਦਾ ਜੀ ਆ, ਜੇ ਮੈਂ ਇਹਦੇ ਨਾਲ ਪਿਆਰ ਕਰੂੰਗੀ ਤੇ ਇਹਨੇ ਆਪਣੀ ਮਾਂ ਹੀ ਮੈਨੂੰ ਸਮਝਣਾ। ਮੈਂ ਇਹਦੇ ਮੂੰਹ ਵੱਲ ਵੀ ਵਹਿਨੀ ਆ ਤੇ ਤੇਰੇ ਵੱਲ ਵੀ ਵਹਿਨੀ ਆ, ਇਹ ਸੱਤ ਬਗਾਨਾ ਚੁੱਕ ਲਈ ਇਹਨੇ ਤੈਨੂੰ ਮਾਂ ਸਮਝਣਾ ਵਾ, ਤੇ ਜਿਹੜੇ ਦੋ ਤਾਂ ਸੀ ਉਹ ਤੇਰੇ ਦੁਸ਼ਮਣ ਸੀ। ਦੀਦੀ, ਇੱਧਰ ਆਓ, ਮੈਂ ਤੁਹਾਨੂੰ ਸਾਰੀ ਗੱਲ ਸਮਝਾਉਂਦੀ। ਪਤਾ ਮੈਨੂੰ ਤੂੰ ਕੀ ਸਮਝਾਉਣਾ ਵਾ, ਪੁੱਛੇ ਪਾਉਂਦੇ ਹੁਣ। ਮੈਂ ਤੇ ਦੀਦੀ ਇਹਦੇ ਮਾਂ ਪਿਓ ਦਾ ਹਿਰਖ ਕਰਨ ਗਈ ਹਾਂ, ਅਤੇ ਇਹਦੀ ਮਾਮੀ ਆਂਦੀ ਮੈਨੂੰ ਆਸ਼ਰਮ 'ਚ ਛੱਡ ਆਉਣਾ। ਦੀਦੀ, ਇਹ ਗੱਲ ਸੁਣ ਕੇ ਮੈਨੂੰ ਇੰਨਾ ਦੁੱਖ ਲੱਗਾ, ਮੇਰੇ ਕੋਲ ਰਿਹਾ ਹੀ ਨਹੀਂ ਗਿਆ, ਮੈਂ ਕਿਹਾ ਤੁਸੀਂ ਮੇਰੀ ਝੋਲੀ 'ਚ ਪਾ ਦਿਓ। ਦੀਦੀ, ਫੋਨ ਤਾਂ ਮੈਂ ਤੁਹਾਨੂੰ ਕਰਨਾ ਸੀ, ਛੇਤੀ ਛੇਤੀ 'ਚ ਮੌਕਾ ਨਹੀਂ ਲੱਗਾ ਤੁਹਾਨੂੰ।
ਫੋਨ ਕੀਤਾ ਹੀ ਨਹੀਂ। ਉਹ ਰਹਿਣ ਦੇ ਬਹੁਤੀਆਂ ਸਫਾਈਆਂ ਦੇਣ ਦੀ ਲੋੜ ਨਹੀਂ ਆ। ਇਸ ਘਰ ਚ ਮੇਰੀ ਕਿੰਨੀ ਕੁ ਸੁਣੀ ਦੀ ਆ, ਲੱਗ ਗਿਆ ਪਤਾ ਮੈਨੂੰ ਕਿੱਥੇ ਕੁ ਦਰਜਾ ਦਿੰਨੀ ਆ ਨਾ, ਕਿੱਥੇ ਕੁ ਮੈਨੂੰ ਰੱਖਣੀ ਆ, ਸਾਰਾ ਪਤਾ ਲੱਗ ਗਿਆ। ਜੇ ਇਹਨੂੰ ਮਾਂ ਦਾ ਪਿਆਰ ਮਿਲ ਜੇ ਤਾਂ ਹੋਰ ਮੈਨੂੰ ਕੀ ਚਾਹੀਦਾ, ਪਰ ਰੱਬ ਨੇ ਮੈਨੂੰ ਇਸੇ ਬਹਾਨੇ ਦੇਣਾ। ਮੇਰੇ ਪੁੱਤ ਨੂੰ ਕੀ ਹੋਇਆ, ਕਿਹੜੀ ਗੱਲੋਂ ਗੁੱਸੇ? ਚੱਲ ਮੇਰਾ ਪੁੱਤ ਨਾ, ਹੁਣ ਭੈਣ ਕੋ ਪੜ੍ਹ ਲਈ ਚੰਗਾ। ਨਹੀਂ ਮੰਮਾ, ਮੈਂ ਨਹੀਂ ਪੜ੍ਹਨਾ, ਜੀ ਨਹੀਂ ਕਰਨ ਦਿਆ ਮੇਰਾ। ਨਹੀਂ ਮੇਰਾ ਪੁੱਤ ਪੜ੍ਹਾ, ਨਹੀਂ ਪੜ੍ਹਨਾ ਅੱਜ, ਨਹੀਂ ਪੜ੍ਹਨਾ, ਮੈਂ ਖੇਡਣਾ। ਨਹੀਂ ਖੇਡੀ ਬਾਅਦ ਚ, ਪਹਿਲਾਂ ਭੈਣ ਪੜ੍ਹਨ ਦੀ, ਭੈਣ ਕੋ ਪੜ੍ਹ ਲਾ। ਨਹੀਂ ਮੈਂ ਨਹੀਂ ਪੜ੍ਹਨਾ। ਮੰਮਾ ਜੀ, ਹਾਂਜੀ, ਮੈਨੂੰ ਕੋ ਖਾਣ ਦੀ ਦੋ, ਰੋਟੀ ਨਹੀਂ ਖੀਦੀ। ਮੇਰਾ ਪੁੱਤ ਪੜ੍ਹੀ ਹੋਣ ਚੰਗਾ। ਆਪਾਂ ਤੂੰ ਵੀ ਖਾ ਲਾ, ਖਾ ਕੇ ਪੜ੍ਹੀ ਹੋਣ ਮੇਰਾ ਪੁੱਤ। ਇੱਕ ਵਾਰੀ ਅੱਗੇ ਠਾਲ ਕੇ ਗਈ ਆ, ਕਿਤੇ ਹੈ ਇਹਨਾਂ ਨੂੰ ਮਾਸਾ ਅਸਰ ਵੀ ਉੱਠੀਏ? ਨਿੱਟੀ ਠੋ ਕਿਉਂ ਇੱਡੀਆਂ ਢੀਠ ਹੋ ਗਈਆਂ ਜੇ? ਤੁਹਾਨੂੰ ਸ਼ਰਮ ਹੈਗੀ ਆ ਵੀ ਉੱਠੀਏ? ਤੁਹਾਨੂੰ ਕਿਤੇ ਪਤਾ ਹੀ ਨਹੀਂ ਕੁਛ ਵੀ ਲੱਗਦਾ। ਮੰਮੀ ਤੁਸੀਂ ਜਾਣਾ ਤੇ ਚੱਲ ਜਾਓ, ਆਪਾਂ ਆਪੇ ਉੱਠ ਕੇ ਕੰਮ ਕਰ ਲਾਂਗੇ, ਕਿਉਂ ਲੜਾਈ ਕਰੀ ਜਾਂਦੇ ਜੇ ਸਵੇਰੇ ਸਵੇਰੇ ਹੀ? ਤੈਨੂੰ ਤਾਂ ਲੜਾਈ ਦਿਸਣ ਡਈ ਆ, ਮੈਂ ਪਹਿਲਾਂ ਠਾਲ ਕੇ ਗਈ ਆ, ਤੁਸੀਂ ਨਹੀਂ ਉੱਠੀਆਂ, ਹੁਣ ਵੇਲਾ ਮੈਂ ਤਿਆਰ ਹੋ ਗਏ ਬਸ ਤੁਰਨ ਲੱਗੀ ਆ, ਤੇ ਮੈਂ ਇਹਨਾਂ ਨੂੰ ਢੀਠਾਂ ਨੂੰ ਠਾਲ ਦੇਣੀ ਆ। ਉੱਠ ਜਾਓ, ਉੱਠ ਕੇ ਤੇ ਚੌਂਕਾ ਚੁੱਲ੍ਹਾ ਵੇਖ ਲਓ। ਸੂਰਜ ਤੇ ਉੱਠ ਕੇ ਕਿੱਧਰ ਨੂੰ ਜਾਣ ਡਿਆ ਆ? ਉੱਠ ਜਾ ਕਰ, ਕਿਉਂ ਢੀਠ ਇੰਨਾ ਹੋ ਜਾਂਦਾ ਆ? ਬਿਸਤਰੇ ਨੇ ਤਾਂ ਕਹਿਣਾ ਮੈਨੂੰ ਛੱਡੋ, ਬਿਸਤਰਾ ਆਪ ਛੱਡਣਾ ਪੈਂਦਾ ਆ। ਉੱਠ ਜਾਂਦੇ ਆ ਮੰਮੀ ਜੀ, ਅਜੇ ਵੀ ਉੱਠ ਜਾਂਦੇ ਆ ਮੰਮੀ ਜੀ, ਜਾ ਕੇ ਡੰਗਰਾਂ ਵੱਲ ਵੇਖ, ਤੈਨੂੰ ਕੋਈ ਫਿਕਰ ਫਾਕਾ ਹੈਗਾ ਆ? ਕਿਹੜਾ ਕੰਮ ਕੇਵਲ ਧਿਆਨ ਦੇ ਲਿਆ ਕਰ ਚੰਗਾ। ਠੀਕ ਆ, ਸੌਣ ਨਾਲ ਹੀ ਬਸ ਪਿਆ ਰਿਹਾ ਤੇਰਾ, ਤੇ ਵੀ ਸੁੱਤਾ ਹੀ ਰਵਾਂ ਬਸ, ਨਹੀਂ ਮੈਂ ਤੈਨੂੰ ਨਾ ਨਾ ਠਾਲਾਂ ਤੇ ਤੂੰ ਸਾਰਾ ਦਿਨ ਹੀ ਨਾ ਉੱਠੇ। ਆਓ ਤੇ ਉੱਠ ਵੀ ਬਿਸਤਰੇ ਚੋਂ, ਤੇ ਤੂੰ ਨਹੀਂ ਉੱਠਦੀ, ਤੈਨੂੰ ਕੀ ਗੱਲ ਆ, ਤੂੰ ਇੰਨੀ ਢੀਠ ਹੋਈ ਆ, ਉੱਠ ਕੇ ਤੜਿਕਰਾ ਤੇ ਇੱਧਰ ਬਾਹਰ ਆਓ। ਆ ਜਾਓ ਆ ਜਾਓ, ਵੇ ਅਜੇ ਵੀ ਹੌਲੀ ਹੌਲੀ ਉੱਠਣ ਡਈ, ਜਿੱਦਾਂ ਕਿਤੇ ਇਹਦਾ ਜੀ ਨਹੀਂ ਕਰਦਾ ਉੱਠਣ ਨੂੰ। ਚੱਲ ਤੂੰ ਵੀ ਆਵਾ। ਮੰਮੀ ਜੀ ਅੱਜ ਆ ਜਾਣਾ? ਮੈਂ ਸ਼ਾਮਾਂ ਨੂੰ ਆ ਜਾਣਾ, ਤੇ ਮੇਰੀ ਤਿੰਨੇ ਜਾਣੇ ਗੱਲ ਸੁਣ ਲਓ, ਖਾਸ ਕਰਕੇ ਤੁਸੀਂ ਦੋਵੇਂ ਜਾਣੇ। ਜੇ ਤੁਸੀਂ ਮਗਰੋਂ ਲੜਾਈ ਮੇਰੇ ਉਹ ਕੀਤੀ ਤੇ ਮੈਂ ਪੈਂਤੀ ਤੁਹਾਡੀ ਬਹੁਤ ਲਾਉਣੀ ਜੇ। ਮੰਮੀ ਮੈਂ ਤੇ ਲੜਾਈ ਕਰਦੀ ਨਹੀਂ, ਇਹਨੂੰ ਕਹੋ ਇਹ ਨਾ ਲੜਾਈ ਮੇਰੇ ਨਾਲ ਕਰੇ। ਉਹ ਵੀ ਨਹੀਂ ਲੜਦਾ, ਤੂੰ ਨਾ ਨਾ ਲੜੇਗੀ, ਉਹਨੇ ਵੀ ਨਹੀਂ ਲੜਨਾ। ਜਾਓ ਜਾ ਕੇ ਤੇ ਬ੍ਰਸ਼ ਕਰੋ ਦੋਵੇਂ ਜਾਣੇ। ਤੂੰ ਮੇਰੀ ਗੱਲ ਸੁਣ, ਤੂੰ ਕਹੋ ਤੇ ਮੇਰੀ ਸਿਆਣੀ ਧੀ ਆ, ਚੰਗਾ ਇਹਨਾਂ 'ਤੇ ਪੂਰਾ ਆਇਆ ਰੱਖਣਾ ਧਿਆਨ ਇਹਨਾਂ ਦਾ, ਵੀ ਲੜਾਈ ਨਾ ਕਰਨ, ਠੀਕ ਹੈ ਨਾ? ਤੇ ਬਾਕੀ ਚੌਂਕਾ ਚਾਂਕਾ ਵੇਖ ਲਾ ਜਾ ਕੇ ਹੁਣ। ਕੋਈ ਨਹੀਂ ਮੰਮੀ ਜੀ, ਤੁਸੀਂ ਜਾਓ ਤੇ ਟਾਈਮ ਨਾ ਆ ਜਿਓ। ਮੈਂ ਚੱਲੀ, ਮੈਂ ਟਾਈਮ ਨਾ ਆ ਜਾਣਾ, ਮੇਰੀ ਟੈਨਸ਼ਨ ਨਹੀਂ ਲੈਣੀ, ਚੰਗਾ? ਦੀਦੀ ਭੁੱਖ ਬੜੀ ਲੱਗੀ ਆ, ਤੇ ਰੋਟੀ ਲੈ ਦੋ। ਮੈਂ ਨਾ ਕੰਮ ਕਰਦੀ ਤੇ ਪ੍ਰੀਤੀ ਨੂੰ ਕਹਿ ਕੇ ਜਾ ਰੋਟੀ ਦੇ। ਪ੍ਰੀਤੋ
टीवी छड़ दे ते मेनू रोटी लिया के दे भूख लगी है। मेरा नु नाटक आंडे का मेनू नाटक देख लंदे फिर मैं तेनु रोटी ला दूंगी। ते तेरा नाटक देखना जरूरी है? आहो तो थोड़ा जा रह गया देख लंदे। कोठ रोटी लिया के दे। आ की गल है पेड़ कड़ी गल मारी है ओदा गल कर मुंह नाल। ते मेरे रोटी लिया के दे मैं खानी नहीं है। जा नहीं ले के रेडी नहीं है छड़ना दी बीवी दीदी नहीं कर ला जे मर्जी कह ला दीदी नहीं है मननी तेरी हुन। मैं क्या रोटी लिया के दे मैं नहीं लेके रेडी चपेड़ कड़ी गल मारी मला रे थोड़ा दे इधर मैं बंद दीदी सारा बंद करके रख दी काम करदा की है ते करना नहीं बंद रोटी क्या रोटी दे नहीं दे तुसी की होंदा तन्नू कदी लड़ाई पाई आ इने नाटक बंद कर दिता मेरा मेरी गल सवेर दा टीवी देखण नहीं आ ते चल मेरे नाल काम करा चल चल तू भी बैठ के कर मम्मी ने कहा कि ना लड़ा ते तुहाडा काम ही ओहो जा हो गया फेर चल मैं छाटे बनिया प्यो टीवी का तू उदों तो आखा मैं रोटी खाने है खाधी नहीं तो हूँ हाथ टूटे तेरे जाके खा नहीं सकता चल खा जाके आला तो मम्मी ने तुम्हारी हड्डियां कर दी मैं तेरी मम्मी संतरा ने बाहर सुटता ना आप खादा ना मेनू खान दिता मेनू खाना ना मंजूर पर तेनू नहीं खान दिंदी ठीक है ना मम्मी ओ वेख ला बाहर फिर जुट पई हो जुटे रहन दे इना दा ते काम ही एहो वा दोहां जाणियां दा आवां दे इना नु मेरे लागे मारदी छित्तर इना दे मम्मी इनू समझाओ इने मेरे को छित्तर खा लेने जे किसे दिन किदा खा लेने मेरे को ना खाऊंगी तू छित्तर हाथी दा बोधा ही वधिया वा मम्मी जी ओ वी ते दीदी हैगे आ वड्डे मेरे नाल कदे नहीं लड़े इहनू पता नहीं की हुंदा वा इनू ते ऐ लगदा जिदा मैं ता सगा नहीं ना आओ नहीं तू मेरा सगा भरा हैगा इने नाल ते तू ना हुंदा ना ओ चंगा सी मम्मी ने मेरे चपेट मार दिती है। चपेट मार दिती? हाँ हाय तेरे केड़ी गल्लों चपेट मार दिती? ओ भुआ जी दोवां जणे दी ना संतरे खान तो लड़ाई हो गई सी बस इसे करके मैं मम्मी नूं दस दिता ते मम्मी ने फड़ के मेरे चपेट मारती ते ओनू कुछ भी नहीं गया अगे भी एक दिन इन्हें मेरे चपेड़ा मार दिया सी सच्ची मम्मी मेरा इन्ना विकतरा कर दे ना कोई कहन दी गल ही नहीं है। ओ आने कुछ नहीं होया भुआ जी ओदा ही निके निके गल्लां तो लड़दे रहिंदे आ ते मम्मी ही ने सती ने चपेट मारती आ
बस और कुछ नहीं, आ जाओ तुम बह जाओ उठे बह के पानी पियो। मम्मी मैनू ही चपेड़ा मार दे, मम्मी ने ओनू तो कभी चपेट नहीं मारी है। नहीं बस भी कर, तुम दो ही नहीं घट है, ओदिया तो गलतियां दसी जानी अपनी भी दादा कर करी। चलो बैठो भुआ जी मैं चाह बना लिया हूँ। वो तो ठीक है, मां कितने तेरी होली दी हुंदी ओ भुआ जी, मां तो दोवे ना बैंक च गए जरी, तो तुम बह जाओ मां नाल बना लेनी चाह नाल। अच्छा घर है नहीं जी, इहदा मतलब मेरे को गल करन दा मौका हैगा। जितेंद्र हां जी पूरी आ मेरी गल सुन। हां जी भाई ए तां कर चाह जे रह नहीं दे, तेरी मम्मी नु भी आ लेंदे फिर इकट्ठे बह के पीवांगे, ओदा भी अजे मेरा मन नहीं हैगा। ठीक है। चपेट तेरी मां ने मारी आ, मैं तो नहीं ना मारी, मैं तो तेरी भूआ वा ना। वो तो भूआ जी मैनू पता ही है, मेरा सच्ची नहीं जी कर दिया जान। जो हा गल वा तो फिर रहन दे, कल्ली चल जानी है मैं। हुण तुसीं भी गुस्से हो जाओ, चलो देखिया मैनू पता ही मेरी धी मेरे नाल किन्ना प्यार करदी है। ओदा मैं हिसाब लाया तेरी मां ना है बड़ी जिदिया वा, ये सारे पुआड़े दे जड़ी एहो आ। क्यों क्यों भुआ जी? तेरे नाल ना एक बड़ी जरूरी गल करनी आ। दसो। जदों तू निकी जी ही ना 2-3 महीनियां दी ते तेरे प्यो दी हो गई ही डैथ, ते मैं बड़ा जोर लाया ही भी मेरा एक पुत लै ला, चल तुसीं दोवें भैणां हो ते रल जाणगे, पुत होऊगा विच कुड़ियां वी खेडदियां चंगियां लगनगियां। पर ये जनानी ने मेरी एक नहीं मन्नी, ਇਹਦੇ ਢਿੱਡ ਵਿੱਚ ਇੰਨੀ ਮੈਲ ਹੀ ਨਾ ਇਹ ਪਿੱਛੋਂ ਲੈ ਆਈ ਆ ਕਵਲ ਨੂੰ। ਭੂਆ ਜੀ ਆ ਕਿਹੜੀਆਂ ਗੱਲਾਂ ਕਰਨ ਦੇ ਜੀ ਤੁਸੀਂ? ਮੈਂ ਸੱਚ ਕਹਿਣ ਡਈ ਆ, ਸਬੂਤ ਵੀ ਦੇ ਦੂੰਗੀ, ਇਹ ਤੁਹਾਡਾ ਸਕਾ ਭਰਾ ਨਹੀਂ ਆ। ਮੈਂ ਜਨਾਨੀ ਨੂੰ ਬੜਾ ਕਿਹਾ ਉਦੋਂ ਵੀ ਮੇਰਾ ਪੁੱਤ ਲੈ ਲਾ, ਮੈਨੂੰ ਤਰਸ ਆਉਂਦਾ ਸੀ, ਮੇਰੇ ਭਰਾ ਦਾ ਖੂਨ ਹੀ ਤੁਸੀਂ, ਮੇਰੀਆਂ ਆਪਣੀਆਂ ਹੀ। ਪਰ ਨਾ ਉਹਦੇ ਮਰਨ ਦੀ ਦੇਰ ਹੋਈ, ਇਹ ਜਨਾਨੀ ਨੇ ਆਪਣੀਆਂ ਮਨਾਈਆਂ ਕੀਤੀਆਂ, ਲਿਆਉਣ ਲੱਗਿਆ ਕਿਤੇ ਮੈਨੂੰ ਪੁੱਛਿਆ ਤੱਕ ਨਹੀਂ। ਮੇਰਾ ਤੇ ਸੜੀ ਬਲੀ ਦਾ ਦੁੱਧ ਇੱਥੇ ਵੜਨ ਨੂੰ ਜੀ ਨਹੀਂ ਕਰਦਾ, ਮੈਂ ਤੇ ਆਉਣਾ ਸ਼ਾਨਾ ਛੱਡ ਛੱਡਿਆ ਹੀ ਕਈ ਚਿਰ, ਆ ਤੇ ਮੈਨੂੰ ਢਾਡਾ ਮੂੰਹ ਮਾਰਦਾ ਵਾ ਜਿਹੜਾ ਮੈਨੂੰ ਆਉਣਾ ਪੈਂਦਾ ਵਾ, ਵੀ ਮੇਰੀਆਂ ਭਤੀਜੀਆਂ ਕੀ ਕਹਿਣਗੀਆਂ ਵੀ ਸਾਡੀ ਭੂਆ ਸਾਨੂੰ ਮਿਲਦੀ ਵਰਤਦੀ ਨਹੀਂ ਆ। ਮੈਂ ਢਾਡੇ ਮੂੰਹ ਨੂੰ ਆਉਂਦੀ ਹਾਂ, ਉਹਦੇ ਮੂੰਹ ਨੂੰ ਨਹੀਂ ਆਉਂਦੀ। ਉਹਦੇ ਮੂੰਹ ਨੂੰ ਤਾਂ ਮੈਂ ਦਲੀਜਾ ਵੀ ਨਾ ਟੱਪਾਂ ਜਿਹੜਾ ਉਹਨੇ ਐਡਾ ਵੱਡਾ ਕੰਮ ਕੀਤਾ ਵਾ, ਆਪਣਾ ਖੂਨ ਆਪਣਾ ਘਰ ਦਾ ਛੱਡ ਕੇ ਮੇਰਾ ਪੁੱਤ ਨਹੀਂ ਲਿਆ, ਤੇ ਪਿੱਛੇ ਚ ਧਿਆਨ ਜ਼ਿਆਦਾ ਪਿੱਛੋਂ ਲੈ ਆਈ, ਨਾ ਉਹਦਾ ਕੋਈ ਅਤਾ ਨਾ ਪਤਾ। ਭੂਆ ਜੀ ਏਡਾ ਵੱਡਾ ਇਲਜ਼ਾਮ ਤੇ ਨਾ ਨਾ ਲਾਓ ਤੁਸੀਂ ਮੰਮੀ ਤੇ, ਜੇ ਅੱਜ ਪਿਓ ਮੇਰਾ ਜਿੰਦਾ ਹੁੰਦਾ ਤੇ ਤੁਸੀਂ ਭਲਾ ਇੱਦਾਂ ਹੀ ਗੱਲ ਕਰ ਲੈਂਦੇ? ਮੰਨਿਆ ਕਿ ਮੈਂ ਤੁਹਾਨੂੰ ਬੜਾ ਪਿਆਰ ਕਰਦੀ ਹਾਂ, ਤੁਹਾਡੀ ਇੱਜ਼ਤ ਕਰਦੀ ਹਾਂ, ਭੈਣਾਂ ਭਰਾਵਾਂ 'ਚ ਛੋਟੀਆਂ ਮੋਟੀਆਂ ਲੜਾਈਆਂ ਤਾਂ ਹੋ ਹੀ ਜਾਂਦੀਆਂ ਨਾ, ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਰਿਸ਼ਤੇ ਹੀ ਬਦਲ ਦਿਓ। ਅੱਛਾ ਤੈਨੂੰ ਇੱਦਾਂ ਲੱਗਣ ਡਿਆ ਕਿ ਮੈਂ ਝੂਠ ਬੋਲਣ ਡਈ ਹਾਂ? ਨੀਵੇਂ ਥਾਂ ਬਿਠਾ ਲਈ ਮੈਨੂੰ, ਤੁਹਾਡੀਆਂ ਜੁੱਤੀਆਂ ਤਾਂ ਸਿਰ ਮੇਰਾ ਹੋਊਗਾ, ਹੋਊ ਕੋਈ ਜਵਾਬ ਉਹਨਾਂ ਦੇ ਕੋਲ ਨਾ ਇਹ ਗੱਲ ਦਾ, ਤੇ ਫਿਰ ਕਹੀਂ? ਅੱਛਾ ਭੂਆ ਜੀ ਫਿਰ ਆਹ ਗੱਲ ਆ, ਕੋਈ ਨੀ ਮੈਂ ਹੁਣੇ ਜਾ ਕੇ ਮੰਮੀ ਨੂੰ ਪੁੱਛਦੀ ਆ ਨਾ। ਹਾਏ ਰੱਬਾ ਫੇਰ ਆ ਗਈ, ਰੱਬ ਸੁੱਖ ਰੱਖੇ। ਨਿਪੂਆ ਨੂੰ ਕੋਈ ਚਾਹ ਪਾਣੀ ਪਿਆਇਆ ਆ? ਚਾਹ ਤੇ ਭਰਜਾਈ ਕੁੜੀਆਂ ਲੱਗੀਆਂ ਸੀ ਬਣਾਉਣ ਤੇ ਮੈਂ
आप ही मना करता। मैं चल तुही भी आ जाओगे तो कट्ठे पी लांगे। नहीं चाह वे चाह बनी, तू तो गुण वट्टा ही बनी है। आ जाओ भाई चाह बन गई जे, पी लिए सारे। चल अंदर ही आ जाओ, बाहर भी ठंड वा। मैं मम्मी ना हुणे गल करां कि जां भूआ दे जान तों बाद